30,000 टका जल गया हम लोग का, एलसीडी जल गया, एक बैटरी जल गया, सोलर जल गया, 3 बकरी जल गया। तो बैंक के डॉक्यूमेंट भी वगैरह थे, कागजात, हाँ जी, सारे जल गए, सारे कुछ जल गया, कुछ भी नहीं बचा है, एक भी कुछ नहीं बचा है। बच्चे कहाँ थे आप? बच्चे दो है, बच्चे 3 है, ठीक है, बच्चे ठीक, हाँ, बच्चे ठीक है। तो बच्चों ने कुछ बताया क्या कैसे लगी? बच्चा बोलता है कि हम लोग को पता नहीं था, वो नहीं आना था, छोटा छोटा, तो उसको क्या पता, हम लोग तो कन्नक काटने गया था, हम लोग उधर से देखा तो फिर यहाँ आया। चलो, ये मेहनत मजदूरी करना, आपकी सब्जी वगैरह सारी इधर ही जल, सारे कुछ जल गया, कुछ भी नहीं बचा है, चावल भी जल गया, आलू भी जल गया, कुछ भी नहीं बचा। तो वो मोटरसाइकिल आपके उधर खड़ा जो, हाँ, मोटरसाइकिल भी जल गया, कुछ भी नहीं बचा है, सब कुछ, सारे कुछ जल गया, कुछ भी नहीं बचा है। तो अभी क्या आप मांग क्या कर रहे हो, क्या चाहते हो, कि कैसी मदद चाहते हो? मदद कैसे चाहते हैं, हम लोग को जितना जल गया है, सारे कुछ का पैसा चाहिए, घर द्वार चाहिए, घर बना देगा सरकार तो ही बहुत होगा, और क्या चाहिए। बच्चे ठीक है? हाँ, बच्चे तो ठीक हैगा। चलो, उम्मीद करते हैं, लेकिन जिमें पहला भी गल हुई है, जो पिंड के व्यक्तियों ने गल की है, जो बच्चे जे जिमें बेटी झुलस गई, बच्ची जिमें पशु झुलस गए, आ सड़क एक तरह के सुआह ही हो गए, दिखा नहीं सकते थोड़ा तस्वीर बहुत जड़ियाँ दर्द भरपूर आ, तस्वीर हिरदे से सट मारन वाली, अखा में नमी आ जाती, अखा में हंझू आ जाते हैं, पशु भी सारे तकरीबन सूण वाले ही सके, तो जी लड़की है किमें वो राख बन गई है, कट्ठी हो गई है, सूंगड़ गई है, वो देख नहीं हुंदा। इत्थे जिहड़े भरा जिहड़े नाल दे खेतां चों भज के मदद करन लई आए, तो वह भी यह बयान कर रहे थे कि 20-25 फुट दूर तक सेक इन्ना ज़्यादा सी कि खड़ नहीं हुंदा सी। जो दिखा दो एक वारी रुख, तुसीं लपटा इस तों अंदाजा लाओ कि रुख के पत्ते कित्थे तक जल गए आ, तो किन्ना कहर वरत्या मैं, फिर भी क्योंकि रब तो रब है, रब हमेशा बचा करता, बंदा लापरवाही कर जाता, रब हमेशा बचा करता, आ छोटे छोटे बाल ये बच गए, यह शुकराना, आ तो बाई दी देखो अख च हंझू भी आ गया, तो क्योंकि असं भी सारे बाल बच्चों वाले हाँ, इन्हों देखते तो अपने धियां पुत्ते ही लगते हैं, तो फिर भी शुक्र है मालिक का, क्योंकि मालिक हमेशा बहन जी भगवान तो बचा ही करता है, ये बच्चों से लापरवाही कहीं होगी होगी, भगवान तो बचा करता है, ये बच्चे आपके पास ही सबसे बड़ी दौलत यही है, हम लोग को तो ही बच्चा दौलत है, बच्चा बच गया तो बहुत है। नहीं, कोई नहीं, हम साथ नहीं छोड़ते, हम भी कोशिश करेंगे, जो हमारे बहन भाई देख रहे हैं ये भी आपकी मदद के लिए यहाँ पर जरूर आएंगे, डेफिनेटली आएंगे। भी बकरी जल गया, मोटरसाइकिल जल गया। आओ बताओ भाई क्या क्या नुकसान हो गया? मेरा जी सब कुछ जल गया जी, मोटरसाइकिल, कपड़ा लत्ता, जो भी जगह जी, बकरी 5 जल गए जी। अच्छा, बाकी जो भी साडे मोटरसाइकिल दी किश्त दित्ती सी? हाँ जी, सब कुछ दित्ते क्लियर सी। हाँ जी, केड़ा मोटरसाइकिल केड़ा सी? सिटी 100 सी। अच्छा, हाँ जी, ते काम ते उत्ते ही जांदे होणे? हाँ जी। बच्चे ठीक है? हाँ जी, बच्चे साडे ठीक है, ते बकरियां 5 तुसी? हां, बकरी 5 जल गया, बाकी और कई मेरे काम करने वाला पंप सी, पावर पंप सी, दो पंप सी, वो भी जल गए। हाँ जी, मेरा जी, मैं कलानंद्र सिंह देव हूँ, मेरा मोटरसाइकिल का अभी 6 महीना भी नहीं हुआ था। अच्छा, आज सामने है जा रही मोटरसाइकिल तो अड्डा है। हाँ जी, मोटरसाइकिल मेरा था, अजय दे किस्त भी नहीं पूरा हुआ जी उसका। हाँ जी, मोटरसाइकिल गुजर खां जी, परेशान ना किया जाए, गरीब यही मांग करूगा, और करना चाहिए तो सही, सब सामने में पड़ा है जी, तो सही क्या करेंगे, 3 बकरी जल गया और मंजा कपड़े लते कुछ नहीं बचा जी, बच्चे मेरे तो बच्चे ठीक है जी, बच्चे मुंडे सब नहीं था यहाँ पे, किश्त मंगने वाले ने फिर किश्त मंगने आए ना, पर इहदा दर्द जो इस समय इन्हां दे अंदर पीड़ होनी है, उन्हें महसूस करना बहुत औखा जी, कुछ नहीं बचा जी, पांडा पुंडा सारे कुछ जल, कपड़े लते सारे बच जल गया, बिल्कुल इस समय इन्हों मतलब कुछ भी नहीं पले, जेब च कुछ भी नहीं, काम ते चले गए सी, इत्थे भांडे लीड़ा लत्ता कल्ली कल्ली चीज़ सड़के सुआह हो गई है, जिन्हां दे बच्चे सड़के सुआह हो गए, जल गए आ, पशु जल गए आ, हर एक बंदा फ्यूचर प्लैनिंग करता, उन्हें जिहड़ी बच्ची जिहदी मौत हुई उहदे माँ प्यो ने पता नहीं किन्ने सुपने देखे होने आ। आयो, मैं माफ़ी चाहांगा पर फिर भी की कहना चाहूंगा, काम कित्थे गया जी तू? ये वो भरा आ जिहदी बेटी की डैथ हुई है, हर एक बंदे दे अंदर हौंका आ,
ਚਲ ਕੋਈ ਗੱਲ ਨਹੀਂ ਦੂਜਾ ਮੈਂ ਮਾਫੀ ਚਾਹਾਂਗਾ ਪਰ ਮੈਂ ਕੁਝ ਕਰ ਨਹੀਂ ਸਕਦਾ ਤੁਹਾਡੇ ਲਈ ਗਵਰਨਮੈਂਟ ਤੋਂ ਤਾਂ ਕਹਿ ਕੇ ਕੁਝ ਕਰਾ ਹੀ ਸਕਦੇ ਤੁਸੀਂ ਸਾਡੇ ਸਹਾਇਤਾ ਵੀਡੀਓ ਇਸੇ ਕਰਕੇ ਬਣ ਰਹੀ ਹੈ ਕਿ ਗਵਰਨਮੈਂਟ ਤੱਕ ਪਹੁੰਚੇ ਹਾਂਜੀ ਤਾਂ ਫਾਰਮੈਲਿਟੀਜ਼ ਜਿਹੜੀਆਂ ਉਹ ਤਾਂ ਉਹਨਾਂ ਨੂੰ ਪੂਰੀਆਂ ਕਰਨੀਆਂ ਪੈਣੀਆਂ ਪਰ ਉਹਦੇ ਹੰਝੂ ਬਹੁਤ ਕੁਝ ਬਿਆਨ ਕਰ ਗਏ ਅਸੀਂ ਸਾਰੇ ਧੀਆਂ ਪੁੱਤਾਂ ਵਾਲੇ ਹਾਂ ਅਤੇ ਉਹਦੇ ਹੰਝੂ ਬੜੀ ਦੇਰ ਸਾਡੇ ਅੰਦਰ ਰੜਕਦੇ ਰਹਿਣਗੇ ਦੂਜੀ ਵਾਰ ਕੰਮ ਹੋਇਆ ਮੈਂ ਕਹਿੰਦਾ ਕੁੱਲੀ ਨਹੀਂ ਜੀ ਪਹਿਲੀ ਵਾਰ ਪਹਿਲਾਂ ਕਿੱਥੇ ਲੱਗੀ ਹੋਇਆ ਤਾਂ ਪਹਿਲੇ ਉਹ ਕਰ ਲੱਗੀ ਸੀ ਪਹਿਲੇ ਉਹ ਹੀ ਲਾਪਰਵਾਹੀ ਜਿਵੇਂ ਕਹਿੰਦੇ ਕਿ ਬੱਚੇ ਕਰ ਦਿੰਦੇ ਆ ਉਹ ਕਾਹੀ ਨੂੰ ਪੈਂਦੀ ਵੀ ਬਹੁਤ ਜ਼ਿਆਦਾ ਹੈ ਨਾ ਹਜੇ ਵੀ ਅੱਗ ਧੂਈ ਜਾਂਦੀ ਦੇਖ ਲਓ ਕਾਦੀ 12 1 ਵਜੇ ਦੀ ਅੱਗ ਲੱਗੀ ਹੋਆ ਫਿਰ ਵੀ ਅੱਗ ਤਿੰਨ ਦੋ ਵਾਰ ਗੱਡੀਆਂ ਭਰ ਕੇ ਦੁਬਾਰਾ ਫਿਰ ਹੁਣ ਪਾਣੀ ਭਰ ਕੇ ਦੁਬਾਰਾ ਦੂਆ ਕਰ ਦਿੱਤੇ ਅੱਗ ਹਜੇ ਤੱਕ ਨਹੀਂ ਬੁਝਦੀ ਪਈ ਹੈਗੀ ਕਿਉਂਕਿ ਕਾਹੀ ਆ ਕਾਹੀ ਇਹ ਕਿ ਅੱਗ ਨਹੀਂ ਬੁਝਦੀ ਕਿਹੜੀ ਆ ਜਿਹੜਾ ਸੁੱਕਾ ਨਾ ਸੁੱਕਾ ਛੇਤੀ ਅੱਗ ਲੱਗ ਜਾਂਦੀ ਆ ਜਿਹੜੀ ਕਿਹੜਾ ਲੈਂਟਰ ਲੱਗਿਆ ਆ ਇਹ 3 ਵਜੇ ਸ਼ੁਰੂ ਅੱਗ ਹੋਈ ਬਹੁਤ ਖਰਚਾ ਇਹਨਾਂ ਨੇ ਤਬਾਹੀ ਬਹੁਤ ਜ਼ਿਆਦਾ ਹੋਈ ਹੈ ਪਿੰਡ ਦੇ ਸਰਪੰਚ ਦਿਲਬਾਗ ਸਿੰਘ ਜੀ ਸਾਡੇ ਨਾਲ ਸਰਪੰਚ ਸਾਹਿਬ ਬੜਾ ਕਹਿਰ ਵਾਪਰਿਆ ਜੀ ਹਰ ਇੱਕ ਦੇ ਮਨ 'ਚ ਦੁੱਖ ਹੈ ਪਰ ਫਿਰ ਵੀ ਪਿੰਡ ਵਾਸੀਆਂ ਨੇ ਬੜਾ ਹੰਭਲਾ ਮਾਰਿਆ ਹੁਣ ਤੁਸੀਂ ਇਹਨਾਂ ਦੀ ਮਦਦ ਲਈ ਕੀ ਕਰ ਰਹੇ ਹੋ ਅਤੇ ਆਮ ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਅਸੀਂ ਤਾਂ ਸਰ ਬੇਨਤੀ ਇਹ ਆ ਵੀ ਬਹੁਤ ਮੰਦਭਾਗੀ ਘਟਨਾ ਹੋਈ ਹੈ ਇਹ ਜਿਹੜੀ ਅੱਜ ਸਾਡੇ ਤਕਰੀਬਨ ਇਹ 3:45 ਦੇ ਕਰੀਬ ਹੋਇਆ ਜੀ ਜਿਹੜਾ ਕਿ ਬੜਾ ਵੱਡਾ ਹਾਦਸਾ ਵਾਪਰਿਆ ਇੱਥੇ ਕੋਈ ਵੀ ਕੁੱਲੀਆਂ 'ਚ ਨਹੀਂ ਸੀਗਾ ਛੋਟੇ ਬੱਚੇ ਸੀਗੇ ਇੱਕ ਦੋ ਅਤੇ ਉੱਥੋਂ ਅੱਗ ਲੱਗ ਗਈ ਹੈ ਅਤੇ ਸਰ ਰਿਸ਼ਪਾਲ ਸਿੰਘ ਜੀ ਮੌਕੇ 'ਤੇ ਪਹੁੰਚੇ ਸਾਡੇ ਅਤੇ ਉਹਨਾਂ ਨੇ ਸਾਰਿਆਂ ਨੇ ਆ ਕੇ ਸੰਗਲ ਸੁੰਗਲ ਪਸ਼ੂਆਂ ਦੇ ਕੱਟਣ ਦੀ ਕੋਸ਼ਿਸ਼ ਕੀਤੀ ਜਦੋਂ ਅੱਗ ਬੇਵਾਰ ਹੋ ਗਈ ਤਾਂ ਉਹ ਵੀ ਫਿਰ ਛੱਡ ਕੇ ਉਹਨਾਂ ਨੂੰ ਜਾਣਾ ਪਿਆ ਸਰਪੰਚ ਸਾਹਿਬ ਇਹ ਤਾਂ ਅਸੀਂ ਦੇਖ ਲਿਆ ਕਿ ਜਿਹੜੇ ਪਸ਼ੂ ਵਿਚਾਰੇ ਜਿਹਨਾਂ ਦੀ ਮੌਤ ਹੋ ਗਈ ਆ ਇੱਕ ਬੱਚੀ ਦੀ ਵੀ ਮੌਤ ਹੋ ਗਈ ਆ ਪਰ ਕਿੰਨੇ ਕੁ ਪਸ਼ੂਆਂ ਨੂੰ ਬਚਾ ਲਿਆ ਗਿਆ ਉਹ ਹਾਲੇ ਗੱਲ ਸਮਝ ਨਹੀਂ ਆਈ ਚਾਲ ਜਿਹੜੇ ਪਸ਼ੂਆਂ ਨੇ ਜੀ ਉਹ ਇਹਨਾਂ ਨੇ ਕੋ ਮੇਰੇ ਖਿਆਲ 'ਚ 10-15 ਡੰਗਰਾਂ ਦੇ ਰੱਸੇ ਰੁੱਸੇ ਵੱਢ ਕੇ ਪਰ ਭੱਜੇ ਆ ਨਿਆਣਿਆਂ ਨੂੰ ਕਿਹਾ ਵੀ ਭੱਜੋ ਉਹ ਨਿਆਣੇ ਚਲੇ ਗਏ ਆ ਬੱਚੇ ਸਹਿਮ ਕੇ ਨੱਠ ਗਏ ਜੀ ਇੱਥੇ ਬੰਦਾ ਕੋਈ ਇਹਨਾਂ ਦਾ ਸਿਆਣਾ ਹੈ ਨਾ ਸੀ ਸਾਰੇ ਕੰਮਾਂ ਕਰਨ 'ਤੇ ਪਹੁੰਚੇ ਉਹਦੇ ਅਤੇ ਮੌਕੇ 'ਤੇ ਫਿਰ ਸਾਨੂੰ SHO ਸਾਹਿਬ ਵੀ ਪਹੁੰਚੇ ਆ ਅਤੇ ਉਹ ਸਾਨੂੰ ਫਿਰ ਮੌਕੇ 'ਤੇ ਕੋਈ ਸੇਕ ਬੜਾ ਸੀ ਉਹ ਆਪਾਂ ਰੁੱਖ ਦੇਖ ਸਕਦੇ ਹਾਂ ਲਪਟਾ ਕਿੱਡੀਆਂ ਬਹੁਤ ਜ਼ਿਆਦਾ ਸੀ ਬਹੁਤ ਬਹੁਤ ਜ਼ਿਆਦਾ ਸੀਗਾ ਜੀ ਨੁਕਸਾਨ ਜੇ ਇੱਧਰ ਨੁਕਸਾਨ ਹੋਰ ਸਰ ਚੱਲ ਜਾਂਦਾ ਕਣਕ ਦਾ ਅਤੇ ਹਵਾ ਦੇ ਰੁੱਖ ਦੇ ਉਲਟ ਪਾਸੇ ਨੂੰ ਕਰਕੇ ਬਚਾਅ ਥੋੜ੍ਹਾ ਜ਼ਰੂਰ ਹੋ ਗਿਆ ਨਹੀਂ ਤਾਂ ਬਹੁਤ ਵੱਡਾ ਹੋਰ ਨੁਕਸਾਨ ਹੋ ਸਕਦਾ ਤਾਂ ਇਲਾਕੇ ਦੇ ਤਹਿਸੀਲਦਾਰ ਸਾਹਿਬ ਆਏ ਨੇ ਜੀ ਹਾਂਜੀ ਸਾਹਿਬ ਤਹਿਸੀਲਦਾਰ ਸਾਹਿਬ ਵੀ ਮੌਕੇ 'ਤੇ ਪਹੁੰਚੇ ਨੇ ਸਰ ਇਸ ਦੀ ਭਰਪਾਈ ਤਾਂ ਨਹੀਂ ਹੋ ਸਕਦੀ ਫਿਰ ਵੀ ਤੁਸੀਂ ਮੌਕੇ 'ਤੇ ਪਹੁੰਚੋ ਲੋਕਾਂ ਨੂੰ ਇਹਨਾਂ ਨੂੰ ਉਮੀਦ ਬਹੁਤ ਹੈ ਅੱਖਾਂ 'ਚ ਹੰਝੂ ਵੀ ਬਹੁਤ ਆ ਸਵਾਲ ਵੀ ਬਹੁਤ ਹੈ ਅਤੇ ਆਸ ਵੀ ਬਹੁਤ ਹੈ ਕਿਵੇਂ ਤੁਸੀਂ ਮਦਦ ਕਰੋਗੇ ਜੀ ਇਹਨਾਂ ਦੀ ਇਹਨਾਂ ਦੀ ਪੰਜਾਬ ਸਰਕਾਰ ਨੂੰ ਆਪਾਂ ਇਹਨਾਂ ਦਾ ਜਿਹੜੇ ਨੈਚੁਰਲ ਕਲੈਮਿਟੀ ਵਿੱਚ ਜਿਹੜਾ ਵੀ ਹੈਗਾ ਇਹਨਾਂ ਨੂੰ ਮੁਆਵਜ਼ਾ ਪਸ਼ੂਆਂ ਦਾ ਔਰ ਇਹਨਾਂ ਦੀਆਂ ਆਪਾਂ ਤਿਆਰ ਕਰਨ ਵਾਸਤੇ ਇਹਨਾਂ ਦੀ ਮਾਲੀ ਮਦਦ ਵਾਸਤੇ CM ਸਾਹਿਬ ਨੂੰ ਆਪਾਂ ਬੇਨਤੀ ਕਰ ਰਹੇ ਹਾਂ ਚਲੋ ਸਰ ਇੱਕ ਜਿਹੜੀ ਬੱਚੀ ਆ ਉਹ ਤਾਂ ਜਿਵੇਂ ਆਪਾਂ ਦੇਖਿਆ ਉਹਦੀ ਡੈਥ ਹੋ ਗਈ ਆ ਪਰਿਵਾਰ ਦਾ ਜਿਹੜੀ ਭਰਪਾਈ ਨਹੀਂ ਹੋ ਸਕਦੀ ਨਹੀਂ ਪਰ ਫਿਰ ਵੀ ਨੈਚੁਰਲ ਕਲੈਮਿਟੀ ਵਿੱਚ ਇਹ ਕਵਰ ਹੁੰਦਾ ਆ ਇਹਦੇ ਵਿੱਚ ਜੋ ਵੀ ਸਰਕਾਰ ਵੱਲੋਂ ਮੁਆਵਜ਼ਾ ਮਿਲਣਾ ਉਹ ਮਿਲਣਾ ਪਸ਼ੂਆਂ ਦਾ ਵੀ ਹੋ ਸਕਦਾ ਜੀ ਹਾਂ ਪਸ਼ੂਆਂ ਦਾ ਮਿਲੂਗਾ ਅੱਛਾ ਸਰ ਇੱਕ ਪੀੜ ਆ ਬੰਦੇ ਦੀ ਵੀ ਸੀਗੀ ਹੋਰ 2-4 ਮੈਨੂੰ ਮਿਲੇ ਆ ਉਹ ਕਹਿੰਦੇ ਕਿ ਮੋਟਰਸਾਈਕਲ ਵੀ ਜਿਹੜੇ ਸੜ ਕੇ ਸਵਾਹ ਹੋ ਗਏ ਹੁਣ ਡਾਕੂਮੈਂਟਸ ਵਗੈਰਾ ਵੀ ਇਹਨਾਂ ਨੂੰ ਬਹੁਤਾ ਨਹੀਂ ਪਤਾ ਕਿਸ਼ਤਾਂ ਵੀ ਕਈਆਂ ਦੀ ਵਹੀਕਲਸ ਨਹੀਂ ਗਈਆਂ ਹੋਈਆਂ ਅਤੇ ਉਹਦੇ ਲਈ ਬੜੇ ਪਰੇਸ਼ਾਨ ਹੋ ਰਹੇ ਆ ਜੀ ਇਹਦੇ ਬਾਰੇ ਹਦਾਇਤਾਂ ਸਾਇਲੈਂਟ ਆ ਹਾਲੇ ਕਿਉਂਕਿ ਉਹਦੇ 'ਚ ਇਹ ਨੈਚੁਰਲ ਕਲੈਮਿਟੀ 'ਚ ਕਵਰ ਨਹੀਂ ਹੁੰਦੀਆਂ ਹੈਗੀਆਂ ਜਿਹੜੀ ਕਵਰ ਹੁੰਦੀਆਂ ਉਹ ਸਰਕਾਰ ਨੇ ਮੁਆਵਜ਼ਾ ਜੋ ਦੇ ਚਲੋ ਆਪਣੇ ਵੱਲੋਂ ਪੂਰਨ ਤੌਰ 'ਤੇ ਆਪਾਂ CM ਰਿਲੀਫ ਫੰਡ ਵਿੱਚੋਂ ਉਹਨਾਂ ਦੀ ਮਾਲੀ ਮਦਦ ਵਾਸਤੇ ਸਭ ਵੱਖਰੇ ਤੌਰ 'ਤੇ ਲਿਆਵਾਂਗੇ ਬਹੁਤ ਬਹੁਤ ਸ਼ੁਕਰੀਆ ਸਰ ਅਸੀਂ ਉਮੀਦ ਕਰਦੇ ਹਾਂ ਜਿਹੜੀਆਂ ਗੱਲਾਂ ਸਰ ਨੇ ਕਹੀਆਂ ਜ਼ਰੂਰ ਉਹ ਇਹਨਾਂ ਤੱਕ ਹੈਲਪ ਪਹੁੰਚੇ ਵੀ ਪਰ ਸਿਵਲ ਪ੍ਰਸ਼ਾਸਨ ਮੌਕੇ 'ਤੇ ਮੌਜੂਦ ਸੀ ਤਹਿਸੀਲਦਾਰ ਸਾਹਿਬ ਤੁਸੀਂ ਦੇਖ ਸਕਦੇ ਹੋ ਸਾਡੇ ਆਉਣ ਤੋਂ ਵੀ ਪਹਿਲਾਂ ਇੱਥੇ ਪਹੁੰਚ ਗਏ ਸੀਗੇ ਔਰ ਪੂਰਾ ਵੇਰਵਾ ਜਿਹੜਾ ਲਿਆ ਜਾ ਰਿਹਾ ਕੋਸ਼ਿਸ਼ ਕੀਤੀ ਜਾ ਰਹੀ ਹੈ ਮਦਦ ਪਹੁੰਚਾਉਣ ਦੀ ਤਾਂ ਸਰਪੰਚ ਸਾਹਿਬ ਨਾਲ ਮੈਂ ਇੱਕ ਵਾਰੀ ਫਿਰ ਤੋਂ ਗੱਲ ਕਰਨੀ ਚਾਹਾਂਗਾ ਸਰਪੰਚ ਸਾਹਿਬ ਪਿੰਡ 'ਚ ਅਨਾਊਂਸਮੈਂਟ ਵੀ ਕਰ ਦਿੱਤੀ ਗਈ ਹੁਣ ਵੱਖ ਵੱਖ ਪਿੰਡਾਂ 'ਚ ਵੀ ਅਨਾਊਂਸਮੈਂਟ ਕੀਤੀ ਜਾਵੇ ਨਹੀਂ ਸਰ ਇੱਥੇ ਇੱਥੇ ਕੀਤੀ ਆ ਪਿੰਡ ਹਜੇ ਤਾਂ ਫਿਲਹਾਲ ਬਾਕੀ ਲੋਕਾਂ ਨੂੰ ਜਿਉਂ ਜਿਉਂ ਪਤਾ ਲੱਗ ਗਿਆ ਅਤੇ ਕਮ ਸੇ ਕਮ ਵੀ 5-600 ਬੰਦਾ ਮੌਕੇ 'ਤੇ ਪਹੁੰਚ ਗਿਆ ਸੀਗਾ ਜੀ ਅੱਛਾ ਇਹਨਾਂ ਦੇ ਰਾਤ ਦੇ ਖਾਣੇ ਦਾ ਪ੍ਰਬੰਧ ਹਾਂਜੀ ਹਾਂਜੀ ਉਹ ਸਰ ਕਰ ਦਿੱਤਾ ਗਿਆ ਆ ਆਪਣੇ ਗੁਰਦੁਆਰਾ ਸਾਹਿਬ ਅਸੀਂ ਇੰਤਜ਼ਾਮ ਕਰ ਦਿੱਤਾ ਉਹ ਬਣ ਰਿਹਾ ਅਤੇ ਬਣ ਕੇ ਇੱਥੇ ਪਹੁੰਚਾਵਾਂਗੇ ਫਿਲਹਾਲ ਅਸੀਂ ਇਹਨਾਂ ਨੂੰ ਇੱਥੇ ਨਾਲ ਹੀ ਹੈਗਾ ਸਾਡਾ ਕਮਿਊਨਿਟੀ ਹਾਲ ਪਿਆ ਉਹਦੇ ਵਿੱਚ ਇਹਨਾਂ ਨੂੰ ਰਹਿਣ ਦੇ ਵਾਸਤੇ ਹਾਂਜੀ ਹਾਂਜੀ ਉੱਥੇ ਹੈ ਵੀ ਇੱਥੇ ਤੁਸੀਂ ਰੁਕੋ ਅਤੇ ਬਾਕੀ ਅਸੀਂ ਇੰਤਜ਼ਾਮ ਜਿੰਨਾ ਵੀ ਹੋ ਸਕਦਾ ਹੈ ਵੱਧ ਤੋਂ ਵੱਧ ਇਹਨਾਂ ਦੀ ਕਰਨ ਦੀ ਕੋਸ਼ਿਸ਼ ਕਰਾਂਗੇ ਸਰ ਪਸ਼ੂ ਕਿੰਨੇ ਕੁ ਜਿਹੜੇ ਉਹਨਾਂ ਦੀ ਡੈਥ ਹੋ ਗਈ ਪਸ਼ੂ ਜਿਹੜੇ ਹੈਗੇ ਜੀ ਇਹ ਹਜੇ ਤਾਂ ਫਿਲਹਾਲ ਕਿਉਂਕਿ ਪਤਾ ਨਹੀਂ ਆ 12-14 ਕੁ ਤਾਂ ਸਾਡੇ ਸਾਹਮਣੇ ਹੈਗੇ ਆ ਬੱਕਰੀਆਂ ਛੋਟੀਆਂ ਜ਼ਿਆਦਾ ਸੀਗੀਆਂ ਮੱਝਾਂ ਜਿਹੜੀਆਂ ਸੀਗੀਆਂ ਜ਼ਿਆਦਾ ਉਹ ਥੋੜ੍ਹੀਆਂ ਸੀਗੀਆਂ ਜਿਵੇਂ 5-7 ਕੁ ਡੰਗਰ ਹੀ ਲੱਗਦੇ ਆ ਪਰ ਸੂਣ ਵਾਲੇ ਲੱਗ ਰਹੇ ਦੇਖੋ ਮੈਂ ਤਾਂ ਇੱਕ ਦੇਖ ਪਾ ਰਿਹਾ ਕਿ ਜਿਹੜੀ ਦੁੱਧ ਦਿੰਦੇ ਸੀਗੇ ਜੀ ਵਿੱਚ ਤਾਂ ਥੋੜ੍ਹੇ ਡੰਗਰ ਵਿੱਚ ਹਾਂਜੀ ਹਾਂਜੀ ਹਾਂਜੀ
ਬਹੁਤ ਸਾਰੀਆਂ ਕਿਤਾਬਾਂ ਸਾਰੀਆਂ ਜੀ ਮੈਂ ਖੋਲਿਆ, ਕੋਸ਼ਿਸ਼ ਤਾਂ ਕਰ ਰਹੇ ਪਰ ਵਿੱਚ ਇੰਨਾ ਅੱਗ ਸੀਗੀ, ਉਹ ਅੱਗ ਦੇ ਨਾਲ ਸਭ ਕੁਛ ਸੜ ਗਿਆ ਸਰ। ਹਾਂਜੀ ਲਪਟਾਂ ਦੱਸ ਰਹੀਆਂ ਬਹੁਤ ਜ਼ਿਆਦਾ ਸੀ ਬਹੁਤ, ਕਿਉਂਕਿ ਇਹਨਾਂ ਦਾ ਮੌਕੇ 'ਤੇ ਆਦਮੀ ਕੋਈ ਵੀ ਇੱਥੇ ਸੈਨੀ ਸਾਰੇ ਕੰਮਾਂ ਕਾਰਾਂ 'ਤੇ ਗਏ ਸੀਗੇ, ਬੱਚੇ ਸੀਗੇ, ਅੱਗ ਲੱਗਣ ਦਾ ਕੋਈ ਕਾਰਨ ਨਹੀਂ ਪਤਾ ਲੱਗ ਸਕਿਆ ਕਿ ਬੱਚੇ ਨੇ ਕੋਈ ਗਲਤੀ ਹੋ ਗਈ ਜਾਂ ਕਿਆ ਹੋਇਆ, ਮੇ ਵੀ ਉਹ ਇੱਕਦਮ ਉਹ ਲਪੇਟ 'ਚ ਆ ਗਿਆ ਸਭ ਕੁਛ। ਚਲੋ ਫਿਰ ਵੀ ਇਨਸਾਨੀਅਤ ਦਾ ਫਰਜ਼ ਨਿਭਾ ਰਹੇ ਹੋ ਤੁਸੀਂ ਸਾਰੇ। ਹਾਂਜੀ ਹਾਂਜੀ ਸਾਰੇ। ਔਰ ਬੱਚਿਆਂ ਦੀਆਂ ਕਿਤਾਬਾਂ ਤੁਸੀਂ ਦੇਖ ਸਕਦੇ ਹੋ, ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਕਿ ਬੱਚੇ ਸਹਿਮ ਗਏ ਮੌਕੇ 'ਤੇ, ਔਰ ਬੱਚਾ ਹਮੇਸ਼ਾ ਸਹਿਮ ਹੀ ਜਾਂਦਾ ਇਹੋ ਜਿਹੇ, ਜਦੋਂ ਔਂਕੜ ਆਉਂਦੀ ਬੱਚੇ ਦਾ ਸਾਈਕਲ ਤੁਸੀਂ ਦੇਖ ਸਕਦੇ ਹੋ, ਮੋਟਰਸਾਈਕਲ ਸਾਈਕਲ ਇਕੱਲੀ ਇਕੱਲੀ ਚੀਜ਼ ਜਿਹੜੀ ਸੜ ਕੇ ਸਵਾਹ ਹੋ ਗਈ, ਉੱਧਰ ਤਾਂ ਇੱਕ ਪਸ਼ੂ ਸੂਣ ਵਾਲਾ ਸੀ, ਉਹਦੇ ਅੰਦਰੋਂ ਅੰਤੜੀਆਂ ਜਿਹੜੀਆਂ ਦਿਸ ਰਹੀਆਂ ਆ, ਉਹ ਤੋਂ ਸਿਰਫ ਇੱਕ ਉਸ ਪਸ਼ੂ ਦੀ ਡੈਥ ਨਹੀਂ ਹੋਈ ਜਿਹੜਾ ਪਸ਼ੂ ਮਰਿਆ ਜਿਹਦੇ ਕੋਲ ਸੰਗਲ ਛਡਾਉਣੇ, ਉਹਦੇ ਜਿਹੜਾ ਪੇਟ 'ਚ ਸੀਗਾ ਬੱਚਾ ਉਹਦੀ ਵੀ ਨਾਲ ਹੀ ਮੌਤ ਹੋ ਗਈ ਹੈ, ਤਾਂ ਬਹੁਤ ਵੱਡੀ ਕਰੋਪੀ ਹੈ, ਬਹੁਤ ਵੱਡਾ ਕਹਿਰ ਹੈ। ਤਾਂ ਆਹ ਬਾਈ ਤਸਵੀਰਾਂ ਬਹੁਤ ਜ਼ਿਆਦਾ ਭਾਵੁਕ ਕਰਨ ਵਾਲੀਆਂ ਨੇ, ਇਹਨਾਂ ਦੀ ਬੱਚੀ ਹੈ ਜਿਹਦੀ ਮੌਤ ਹੋਈ, ਉਹਦੀ ਹੁਣ ਬੱਚੀ ਦੀਆਂ ਕਿਤਾਬਾਂ ਦੇਖ ਕੇ ਹੋਰ ਭਾਵੁਕ ਹੋ ਰਹੇ ਆ। ਤਾਂ ਰੱਬ ਇਹੋ ਜਿਹਾ ਕਿਸੇ ਦੇ ਉੱਤੇ ਭਾਣਾ ਨਾ ਵਾਪਰੇ ਕਿਸੇ ਦੇ ਘਰ ਵੀ, ਤਾਂ ਜੋ ਉਸ ਵੀਰ ਦੇ ਉੱਤੇ ਬੀਤ ਰਹੀ ਹੈ ਉਹ ਸਿਰਫ ਮਹਿਸੂਸ ਕੀਤੀ ਜਾ ਸਕਦੀ ਹੈ, ਪਰ ਕਿਹਾ ਜਾਂਦਾ ਕਿ ਦੁੱਖ ਵੰਡਾਉਣ ਨਾਲ ਘੱਟਦਾ, ਤਾਂ ਸਾਰੇ ਸਾਡੇ ਜਿਹੜੇ ਇੱਥੇ ਵੀਰ ਭੈਣ ਭਰਾ ਨੇ ਇਹਨਾਂ ਦਾ ਦੁੱਖ ਵੰਡਾਉਣ ਆਏ ਆ। ਉਮੀਦ ਕਰ ਦੇਖੋ ਇਹਦੀ ਭਰਪਾਈ ਤਾਂ ਹੋ ਹੀ ਨਹੀਂ ਸਕਦੀ, ਕਿਉਂਕਿ ਬੱਚੀ ਜਿਹੜੀ ਇਹਨਾਂ ਦੀ ਚਲੇ ਗਈ ਉਹ ਜਿੰਦ ਜਾਨ ਹੈ, ਕਿਸ ਕੋਈ ਪੇ ਮਾਂ ਪਿਓ ਇਹ ਨਹੀਂ ਚਾਹੁੰਦਾ ਕਿ ਉਹਦੇ ਬੱਚੇ ਨੂੰ ਕਦੀ ਵੀ ਕੋਈ ਤਕਲੀਫ ਹੋਵੇ, ਕੋਈ ਕੰਡਾ ਵੀ ਚੁੱਭੇ, ਪਰ ਉਸ ਪਿਓ ਦੇ ਦਿਲ 'ਤੇ ਕੀ ਬੀਤ ਰਹੀ ਹੈ ਉਹ ਤਾਂ ਉਹੀ ਜਾਣਦਾ, ਕਿਉਂਕਿ ਸਾਰੀ ਜ਼ਿੰਦਗੀ ਉਸਨੂੰ ਭਾਣਾ ਜਿਹੜਾ ਉਹ ਭੁੱਲਣਾ ਨਹੀਂ ਆ, ਜਿਹੜੀ ਆ ਝੁੱਕੀ ਫਿਰ ਬਣ ਜਾਏਗੀ, ਸਮਾਨ ਫਿਰ ਬਣ ਜਾਏਗਾ, ਰੋਟੀ ਕੱਪੜਾ ਫਿਰ ਤੋਂ ਆ ਜਾਏਗਾ, ਲੇਕਿਨ ਜਿਹੜੀ ਬੇਟੀ ਇਹਨਾਂ ਦੀ ਵਾਪਸ ਨਹੀਂ ਆਉਣੀ, ਬੇਟੀ ਦਾ ਨਾਮ ਆਰਤੀ ਦੱਸਿਆ ਜਾ ਰਿਹਾ, ਔਰ ਕਿੰਨੀ ਖੁਸ਼ੀ ਖੁਸ਼ੀ ਆਪਣੇ ਕੰਮ 'ਤੇ ਗਏ ਹੋਣਗੇ, ਤਾਂ ਇਹ ਪਤਾ ਨਹੀਂ ਹੋਣਾ ਜਦੋਂ ਵਾਪਸ ਆਵਾਂਗੇ ਤਾਂ ਆਰਤੀ ਦਾ ਚਿਹਰਾ ਦੇਖਣਾ ਨਸੀਬ ਨਹੀਂ ਹੋਗਾ, ਕਿਉਂਕਿ ਬੱਚੇ ਦਾ ਇੰਨੀ ਕੁ ਜ਼ਿਆਦਾ ਅੱਗ ਵਿੱਚੋਂ ਝੁਲਸ ਗਿਆ, ਚਿਹਰਾ ਵੀ ਜਿਹੜਾ ਪਛਾਣਿਆ ਨਹੀਂ ਜਾ ਰਿਹਾ, ਔਰ ਬਿਲਕੁਲ ਸੁੰਗੜ ਕੇ ਬਹੁਤ ਛੋਟੀ ਰਹਿ ਗਈ ਹੈ, ਕਹਿੰਦੇ ਕਿ 7-8 ਸਾਲ ਦੀ ਉਮਰ ਸੀ ਪਰ ਬਹੁਤ ਛੋਟੀ ਜਿਹੀ ਹੋ ਗਈ ਹੈ ਬੱਚੀ, ਔਰ ਆਹ ਸਾਡੇ ਵੀਰ ਜਿਹੜੇ ਆ ਇਹ ਦੱਸਿਆ ਜਾ ਰਿਹਾ ਕਿ ਇਹ ਤਾਂ ਕੁਛ ਹੋਰ ਪਿੱਛੇ ਨੌਜਵਾਨ ਹੈ ਜਿਹੜੇ ਉੱਧਰਲੇ ਪਾਸਿਓਂ ਭੱਜ ਕੇ ਮਦਦ ਕਰਨਾ ਚਾਹੁੰਦੇ ਸੀ, ਪਰ ਸੇਕ ਬਹੁਤ ਜ਼ਿਆਦਾ ਸੀ, 25-30 ਫੁੱਟ ਤੱਕ ਸੇਕ ਜਿਹੜਾ ਬਹੁਤ ਜ਼ਿਆਦਾ ਸੀ, ਅਤੇ ਇਹ ਕਹਿੰਦੇ ਕਿ ਅੱਗੇ ਆਇਆ ਹੀ ਨਹੀਂ ਸੀ ਜਾ ਰਿਹਾ, ਤਾਂ ਇਹ ਪਿੰਡ ਵਾਸੀ ਜਿਹੜੇ ਇੱਥੇ ਪਹੁੰਚੇ ਸਾਰੇ ਮਦਦ ਲਈ ਪਹੁੰਚੇ ਆ। ਤਾਂ ਹੁਣ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਫਾਇਰ ਬ੍ਰਿਗੇਡ ਦੀ ਟੀਮ, ਜਿਵੇਂ ਪਹਿਲਾਂ ਵੀ ਪਿਛਲੇ ਲਾਈਵ 'ਚ ਵੀ ਬੋਲਿਆ ਸੀ, ਇਹ ਆਪਣੀ ਬੜੀ ਤਨਦੇਹੀ ਨਾਲ ਮਿਹਨਤ ਕਰਦੇ, ਔਰ ਮੈਂ ਤਰਸੇਮ ਭਾਈ ਦੀ ਵੀ ਗੱਲ ਕੀਤੀ ਸੀਗੀ ਕਿ ਜਿਹੜੀ ਬੱਚੀ ਡੈਥ ਹੋ ਗਈ ਹੈ ਉਹਦੀ ਡੈੱਡ ਬੋਡੀ ਕੋਲ ਖੜ੍ਹੇ ਸੀਗੇ, ਤਾਂ ਇਹ ਬੜਾ ਦਿਲ 'ਤੇ ਪੱਥਰ ਰੱਖਣਾ ਪੈਂਦਾ, ਕਿਉਂਕਿ ਹਾਲਾਤ ਜਦੋਂ ਤਾਂ ਨਾਜ਼ੁਕ ਹੁੰਦੇ ਆ, ਤਾਂ ਜਿਹੜਾ ਬੰਦਾ ਉਸ ਸਮੇਂ ਸੇਵਾ ਵੀ ਨਿਭਾ ਰਿਹਾ ਉਹਨੂੰ ਵੀ ਬੜੀ ਤਕਲੀਫ ਹੁੰਦੀ ਹੈ। ਮੈਂ ਦੱਸ ਦਵਾਂ ਫਾਇਰ ਗੇਟ ਦੀਆਂ 3 ਗੱਡੀਆਂ ਆ ਚੁੱਕੀਆਂ, ਫਿਰ ਦੁਆਰ 'ਤੇ ਭਰ ਕੇ ਫਿਰ ਇਹ ਜਿਹੜਾ ਛਿੜਕਾਵ ਕਰ ਰਹੇ ਆ, ਔਰ ਇਹਨਾਂ ਦਾ ਕੰਮ ਜਿਹੜੀ ਜ਼ਿੰਮੇਵਾਰੀ ਹੈ ਬਹੁਤ ਸਖਤ ਹੈ। ਕੁਲਵਿੰਦਰ ਬਾਈ ਸਾਡੇ ਨਾਲ ਹੈ, ਕੁਲਵਿੰਦਰ ਜੀ ਕਿੰਨੀਆਂ ਕੁ ਗੱਡੀਆਂ ਵੈਸੇ ਜਿੱਥੋਂ ਭਰ ਕੇ ਕਿੰਨੀਆਂ ਹਲੇ ਤੱਕ ਉਹਨਾਂ ਨੇ ਛਿੜਕਾਅ ਕਰ ਦਿੱਤਾ ਪਾਣੀ? ਸਰ ਤਕਰੀਬਨ ਜਦੀ ਅੱਗ ਲੱਗੀ ਉਹ ਲਗਾਤਾਰ ਪਾਣੀ ਮਾਰ ਰਹੇ ਹਾਂ ਆਪਾਂ, ਅਤੇ ਡਾਇਰੈਕਟ ਸਪਲਾਈ ਵੀ ਆਪਾਂ ਚਲਾ ਕੇ ਇਹਨਾਂ ਨੇ ਜਨਰੇਟਰ ਚਲਾਤਾ ਸੀਗਾ, ਅਤੇ ਡਾਇਰੈਕਟ ਸਪਲਾਈ ਵੀ ਪਾਣੀ ਮਾਰ ਰਹੇ ਹਾਂ ਆਪਾਂ, ਲਗਾਤਾਰ ਪਾਣੀ ਸਰ ਵੱਜ ਰਿਹਾ ਹੈ। ਜਿਹੜੀ ਅੱਗ ਹਲੇ ਵੀ ਤੁਖੀ ਜਾਂਦੀ ਹੈ ਇਹ ਸਰ ਜਿੱਦਾਂ ਨਾ, ਅਤੇ ਮਿੱਟੀ ਆ ਵਿੱਚ ਕਾਨਿਆਂ ਦੀ ਬਣੀਆਂ ਹੁੰਦੀਆਂ ਝੁੰਗੀਆਂ, ਉਹ ਦੱਬ ਗਏ ਆ ਵਿੱਚ, ਉਹ ਕਾਨੇ ਵਿੱਚੋਂ ਤੁਖੀ ਜਾਂਦੇ ਸਰ ਪਾਣੀ, ਫਿਰ ਵੀ ਚਲੋ ਬਹੁਤ ਹੱਦ ਤੱਕ ਹੋ ਗਿਆ ਜੀ ਅੱਗੇ ਨਾਲ। ਕਿੰਨੀ ਕੁ ਦੇਰ ਤੱਕ ਪੂਰਨ ਤੌਰ 'ਤੇ, ਕਿਉਂਕਿ ਫੁੱਲ ਵੀ ਆਪਾਂ ਦੇਖਦੇ ਹੋ ਅੱਗ ਝੁਲਸੀ ਜਾਂਦੀ ਝੁਲਸੀ ਜਾਂਦੀ ਆ? ਬਸ ਸਰ ਘੰਟਾ ਉਹ ਲੱਗੂਗਾ ਜੀ, ਘੰਟਾ ਲਗਾ ਘੰਟਾ। ਅੱਛਾ ਮੈਂ ਇਹਨਾਂ ਦਾ ਵੀ ਇੱਕ ਦਰਦ ਬਿਆਨ ਕਰ ਦਿੰਦਾ, ਇਹ ਕਹਿੰਦੇ ਕਿ ਅਫਸੋਸ ਹੈ ਕਿ ਅਸੀਂ ਲੇਟ ਹੋ ਗਏ, ਪਰ ਟ੍ਰੈਫਿਕ ਹੀ ਇੰਨਾ ਜ਼ਿਆਦਾ, ਪਰ ਜਿੱਦਾਂ ਹੀ ਇਹਨਾਂ ਨੂੰ ਕਾਲ ਹੁੰਦੀ ਆ ਉਸੇ ਵੇਲੇ ਰਵਾਨਾ ਹੋ ਜਾਂਦੇ ਆ, ਪੂਰੀ ਮਿਹਨਤ ਨਾਲ ਇੱਥੇ ਪੁੱਜਦੇ ਆ, ਪਰ ਫਿਰ ਵੀ ਕੁਲਵਿੰਦਰ ਬਾਈ ਨੇ ਮੈਨੂੰ ਆਫ ਕੈਮਰਾ ਕਿਹਾ, ਕਹਿੰਦੇ ਕਿ ਯਾਰ ਅਫਸੋਸ ਹੈ ਟ੍ਰੈਫਿਕ ਨਾ ਹੋਵੇ ਨਾ, ਤਾਂ ਅਸੀਂ ਉੱਤੋਂ ਵੀ ਜਲਦੀ ਪਹੁੰਚ ਜਾਈਏ। ਬਿਲਕੁਲ ਬਿਲਕੁਲ ਸਰ, ਟ੍ਰੈਫਿਕ ਲੋਕਾਂ ਨੂੰ ਇਹ ਕਾਨੂੰਨ ਬਾਰੇ ਪਤਾ ਹੋਣਾ ਚਾਹੀਦਾ ਆ, ਐਂਬੂਲੈਂਸ ਬਾਰੇ ਪਤਾ ਹੋਣਾ ਚਾਹੀਦਾ, ਇਸ ਤਰ੍ਹਾਂ ਇਹਨਾਂ ਨੂੰ ਜਗ੍ਹਾ ਦੇਣੀ ਚਾਹੀਦੀ ਆ, ਲੋਕਾਂ ਨੂੰ ਇਹਨਾਂ ਬਿਲਕੁਲ ਪਤਾ ਹੀ ਨਹੀਂ ਹੈਗਾ ਸਰ ਇਹਨਾਂ ਨੂੰ, ਅਤੇ ਇੱਕ ਸਾਈਕਲ ਵਾਲਾ ਵੀ ਸਰ ਇਹ ਰਸਤਾ ਰੋਕ ਲੈਂਦਾ ਜਗ੍ਹਾ ਦੇਣ ਵੇਲੇ, ਕਤਰਾਉਂਦਾ ਜੀ, ਉਹ ਲੀਡਰਾਂ ਤੋਂ ਇੰਨੇ ਖਫੇ ਨੇ, ਹੂਟਰ ਵਾਜਦੇ ਮੈਨੂੰ ਲੱਗਦਾ ਕੋਈ ਲੀਡਰ ਆ ਗਿਆ ਪਿੱਛੇ। ਬਿਲਕੁਲ ਬਿਲਕੁਲ ਸਰ, ਪਿੱਛੇ ਮੁੜ ਕੇ ਨਹੀਂ ਦੇਖਦੇ, ਪਰ ਇਹ ਬਾਈ ਨੇ ਗੱਲ ਸਹੀ ਕਹੀ ਹੈ, ਐਂਬੂਲੈਂਸ ਹੋਵੇ, ਫਾਇਰ ਬ੍ਰਿਗੇਡ ਦੀ ਗੱਡੀ ਹੋਵੇ, ਆਪਣੀ ਜ਼ਿੰਮੇਵਾਰੀ ਸਮਝ ਕੇ ਤੁਸੀਂ ਰਾਹ ਦਿਆ ਕਰੋ, ਕਿਉਂਕਿ ਤੁਸੀਂ ਵੀ ਕਿਸੇ ਦੀ ਜਾਨ ਬਚਾਉਣ 'ਚ ਤੋਂ ਯੋਗਦਾਨ ਪਾ ਸਕਦੇ ਹਾਂ। ਤਾਂ ਮੈਂ ਇੱਧਰ ਦਿਖਾ ਦਿੰਦਾ ਤਸਵੀਰਾਂ ਔਰ ਵੀਡੀਓ, ਅਸੀਂ ਇੱਥੇ ਹੀ ਜਿਹੜਾ ਰੈਪਅਪ ਕਰਨਾ ਚਾਹਾਂਗੇ। ਤਰਸੇਮ ਬਾਈ ਵੀ ਇੱਧਰ ਸਾਡੇ ਨਾਲ ਨੇ, ਹਮੇਸ਼ਾ ਹੀ ਬੜੀ ਡੈਡੀਕੇਟਡ ਦੀ ਆਪਣੀ ਸੇਵਾ ਨਿਭਾਉਂਦੇ ਆ। ਤਾਂ ਇਹਨਾਂ ਨੇ ਹੁਣ ਤੱਕ ਇਹ ਦੱਸਿਆ ਕਿ ਘੰਟੇ ਵਿੱਚ ਕਾਬੂ ਜਿਹੜਾ ਹੋਰ ਅਗਲੇ ਘੰਟੇ ਵਿੱਚ ਕਾਬੂ ਪਾ ਲਿਆ ਜਾਵੇਗਾ, ਪਰ ਇਹ ਫਾਇਰ ਬ੍ਰਿਗੇਡ ਵਾਲੀ ਟੀਮ ਨੂੰ ਜਿਹੜਾ ਅਸੀਂ ਸਲਾਮ ਕਰਦੇ, ਪਰ ਪਿੰਡ ਵਾਲਿਆਂ ਦਾ ਕਹਿਣਾ ਸੀ ਲਪਟਾ ਬਾਈ ਦੀ ਮੈਂ ਗੱਲ ਕਰਦਾ ਸੀਗਾ, ਇਹਨੇ ਦੱਸਿਆ ਕਿ ਕਹਿੰਦੇ 25-25 ਫੁੱਟ ਦੂਰ ਤੱਕ ਸੇਕ ਆਉਂਦਾ ਸੀ,
फिर भी चलो तुम कोशिश की इंसानियत का फर्ज छोटे भी रही हूँ सर इन्होंने हालात तो तुम की कहोगे जी सर इन्होंने हालात के थोड़ा तो अपने सेफ्टी ना रहना चाहिए आ जिते अग आ मतलब अपने पूरी सेफ्टी बच्चे लापरवाही कर गए हाँ जी बच्चे थोड़ा लापरवाही कर गए हाँ जी चलो इन्हों फिर भी जागृत इन्होंने मेरे हिसाब से कैंप्स भी लगाने चाहिए इन्होंने जागृत करना चाहिए क्योंकि कैंप्स सैमीनार वगैरह होने चाहिए जो इन्हों मतलब कि आप सेफ्टी रिगार्डिंग कोई इन्होंने ट्रेनिंग दे सकते जी बहुत शुक्रिया कुछ कहता ना वो बच्चों ने कितने रोटी रूटी बना दे मेरा ख्याल लग ही कहते दसते जिदा घर तक है ना सी इन्होंने जी जी वो कणक सियाणा होंदा बच्चे नूं कढ़दा रेस्क्यू करदा संगल खोलदा वो सारे कणक बढ़न गए से बला चौर बच्चे सीगे मगरों बाद विच लग गया हाँ जी हाँ जी चलो सारे इत्थे पशु जल गए 10-12 मझां जल गई बकरियां 20-25 जल गई जिंदा हर बंदा इत्थे दर्द लैके पहुंचा सी वीडियो इत्थे रैप अप करन लगे पर शायद रब नूं सवाल करदे होणगे बाबा ये की हो गया ये की भाणा वरत गया जिवें मैं पिछली बार भी कहा सी कि वो जिहड़ी बच्ची जिहदी मौत हो गई उहदी हमेशा कमी रहनी है तो माँ प्यो दी अख विच नमी रहनी है बच्ची जहानों तुर गई उसकी गमी रहनी है पर फिर भी इन्हां नूं सैमीनार से इन्हां ते लगाउणे बहुत जरूरी आ क्योंकि फायर ब्रिगेड वाले भी गल कर रहे कि काही नूं अग जदों पै जांदी है फिर रुकदी नहीं आ वक्खो वक्ख जिथे थां ते झौंपड़ियां बणियां झुग्गियां बणियां उत्थे जाके सैमीनार कैंप्स होने चाहिए तां जो इन्हां नूं जागृत किया जाए पर फिर भी मैं इन्नी गल जरूर कहूँगा रब तां हमेशा बचा करदा बहुते लोग अज रब नाल भी रोस करनगे कि आ की हो गया पर मैनूं लगदा लापरवाही इंसान की हुंदी आ हालांकि बच्चे भी रब का रूप आ पर फिर भी लापरवाही इंसान की करदा हुंदी आ रब तां हमेशा तुहाडे बचा लई मोहरे पहुँचदा जिहड़े बच गए आ उन्हों का शुकराना करिए असली दौलत तो माँ प्यो की उही है तो आ जी भरपाई है ये होनी चाहिए है जिनी कि नैचुरल कलैमिटीज के अंदर इन्हों की भरपाई हो सकती इन्हों की मदद होनी चाहिए आ असी उम्मीद करते हैं सानू विश्वास है कि जिन्हें लफ्ज़ सिविल प्रशासन ने कहे वो पगाउणगे इन्हों की मदद होगी।